पानी उतरन के बावजूद भी वेखो खेतों के दो दो तीन तीन फुट पानी खड़ा, लोगों के पट्ठे खराब हो गए, लोगों की फसलां खराब हो गई, जिधर भी नजर जाती वेखो मैं वीर नूं कहांगा भी इधर कैमरा विखाया जाए भी थां थां पानी खड़ा है। सामने पहली टीम है जी इतने पहुंची है। हाँ जी, जो भगवंत मान आया वो आंदा ले अपना एरिया ही हाड़ प्रभावित जी अभी वट वटेरे अपने पानी जी रेंदे आए ये गल मंत्रियों के इलाके हालांकि सरकारां वल्लों मीडिया वल्लों क्या गया भी हुण पानी लै गया हुण कोई प्रकार की लोड़ नहीं, ये कहिंदे भी साडे पशु भुखण भाणे बैठे ने, घरां दे विच राशन मुक्या होया, किसी ने सारी लई तुसीं पहले हो जिहड़े पानी दे बीती लंघ गए, जे पानी लै चुका है ते आपां नूं पानी चों लंघना पिया ते फसलां च पानी खड़ा है ते जदों पानी चलदा होएगा उदों की हालात होणगे। एक तां घरां घरां जाके समान दिया करो, कट्ठा समान किसी दे घर ना दिओ ते जिथे लोड़ है उथे पहुंचाओ, ਜਿਹੜਾ ਦਰਿਆ ਦੇ ਨੇੜੇ ਘਰ ਪਿੰਡ ਹੈ ਉੱਥੇ ਪਹੁੰਚ ਰਹੇ ਆ, ਜਿਹੜਾ ਇਹ ਦਰਿਆ ਤੋਂ ਦੂਰ ਚਲੇ ਆ ਉੱਥੇ ਕੋਈ ਨਹੀਂ ਆ ਰਿਹਾ, ਜਿਹੜਾ ਆਪਾਂ ਇੱਥੇ ਆਏ ਆ ਉੱਥੇ ਨਾ ਦਿੱਤਾ ਜਾਵੇ, ਜਿਨ੍ਹਾਂ ਨੂੰ ਲੋੜ ਉਹਨਾਂ ਤੱਕ ਪਹੁੰਚਦਾ ਨਹੀਂ, ਸੁੱਕੇ ਵਾਲੇ ਲੈ ਜਾਂਦੇ ਨੇ, ਗਿੱਲੇ ਵਾਲੇ ਜਿੱਥੇ ਇੱਥੇ ਆਇਆ ਇੱਥੇ ਪਹੁੰਚੇ ਨਹੀਂ, ਜਿੰਨੇ ਜਨ ਅਸੀਂ ਉੱਥੇ ਪਹੁੰਚਣਾ ਹੈ ਉਹਨਾਂ ਜਨ ਨੂੰ ਅਗਲਾ ਵੰਡਿਆ ਜਾਂਦਾ ਅਸੀਂ ਉੱਥੇ ਫਿਰ ਰਹਿ ਜਾਂਦੇ। ਦਰਸ਼ਕੋ, ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਵਿਚਰ ਰਹੇ ਹਾਂ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ, ਹਸੈਨੀ ਵਾਲਾ ਬਾਰਡਰ ਬਿਲਕੁਲ ਨੇੜੇ ਪੈ ਜਾਂਦਾ ਹੈ, ਬੰਡਾਲੇ ਵਾਲੇ ਪਿੰਡਾਂ ਦੇ ਵਿੱਚ ਅਜੇ ਕਿਹਾ ਗਿਆ ਵੀ ਪਾਣੀ ਉਤਰ ਗਿਆ, ਪਾਣੀ ਉਤਰਨ ਦੇ ਬਾਵਜੂਦ ਵੀ ਵੇਖੋ ਖੇਤਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜਿਆ, ਲੋਕਾਂ ਦੇ ਪੱਠੇ ਖਰਾਬ ਹੋ ਗਏ, ਲੋਕਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਜਿੱਧਰ ਵੀ ਨਜ਼ਰ ਜਾਂਦੀ ਵੇਖੋ ਮੈਂ ਵੀਰ ਨੂੰ ਕਹਾਂਗਾ ਵੀ ਇੱਧਰ ਕੈਮਰਾ ਵਿਖਾਇਆ ਜਾਵੇ ਥਾਂ ਥਾਂ ਪਾਣੀ ਖੜਾ, ਔਰ ਪੱਠੇ ਪਸ਼ੂਆਂ ਦਾ ਚਾਰਾ ਬਰਬਾਦ ਹੋ ਗਿਆ, ਸਮਾਜ ਸੇਵੀ ਇੱਥੇ ਮੈਦਾਨ ਦੇ ਵਿੱਚ ਨੇ, ਗਰਾਊਂਡ ਦੇ ਵਿੱਚ ਨੇ, ਪਾਣੀਆਂ ਦੇ ਵਿੱਚੋਂ ਲੰਘਦੇ ਹੋਏ ਇਹ ਮੇਰੇ ਵੀਰ ਸਾਰੇ ਇੱਥੇ ਰਾਹਤ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ, ਜਿਹੜੇ ਵੀ ਹੜ੍ਹ ਪੀੜਿਤ ਪਰਿਵਾਰਾਂ ਨੂੰ ਮਿਲ ਰਹੇ ਨੇ ਔਰ ਉਹਨਾਂ ਦੀਆਂ ਜੋ ਜੋ ਲੋੜਾਂ ਨੇ, ਕਿਉਂਕਿ ਜਦੋਂ ਪਸ਼ੂਆਂ ਦਾ ਚਾਰਾ ਖਤਮ ਹੋ ਗਿਆ ਤਾਂ ਇਹ ਵੀਰਾਂ ਨੇ ਕਿਹਾ ਵੀ ਸਾਡੇ ਪਸ਼ੂ ਜਿਹੜੇ ਨੇ ਕਿੱਲਿਆਂ 'ਤੇ ਭੁੱਖਣ ਭਾਣੇ ਨੇ, ਸਾਨੂੰ ਉਹਨਾਂ ਦੇ ਲਈ ਚਾਹਰੇ ਚਾਰੇ ਦੀ ਲੋੜ ਹੈ, ਅਚਾਰ ਦੀ ਲੋੜ ਹੈ, ਵੰਡ ਦੀ ਲੋੜ ਹੈ, ਖਲ ਦੀ ਲੋੜ ਹੈ, ਔਰ ਪਿਛਲੇ ਦਿਨਾਂ ਦੇ ਵਿੱਚ ਅਕਾਲ ਰੇਡ ਨੇ ਉਹ ਫੀਡ ਵੀ ਵੰਡੀ ਹੈ। ਇਹ ਪੰਜਾਬੀਆਂ ਦੀ ਵੇਖੋ ਰਹਿਮਦਲੀ ਜਿਹੜੀ ਹੈ, ਜਦੋਂ ਪਤਾ ਲੱਗਦਾ ਵੀ ਫਲਾਣੀ ਥਾਂ 'ਤੇ ਹੜ੍ਹ ਆ ਗਿਆ, ਸੋਕਾ ਪੈ ਗਿਆ, ਇਹ ਮੇਰੇ ਵੀਰ ਦਿਲ ਖੋਲ ਕੇ ਆਪਣਾ ਦਸ਼ਮੰਦ ਦਿੰਦੇ ਨੇ ਵੀ ਇਹ ਕੰਮ ਸਰਕਾਰਾਂ ਦਾ ਸੀ ਜਿਹੜਾ ਤੁਸੀਂ ਕਰ ਰਹੇ ਹੋ। ਸਰਕਾਰਾਂ ਨਹੀਂ ਜੀ ਕਰਦੀਆਂ, ਸਰਕਾਰਾਂ ਦਾ ਮੈਂ ਬਿਨਾਂ ਫੁੱਕੇ ਉਹ ਹੀ ਵਾਰੇ ਦੀ ਤੇ ਭਗਵੰਤ ਮਾਨ ਤੇ ਉਦੋਂ ਆਇਆ ਉਹ ਲੋਕਾਂ ਨੂੰ ਕਹਿੰਦਾ ਵੀ ਆ ਮੇਰੇ ਪੈਰਾਂ 'ਚ ਚਿੱਕੜ, ਹੁਣ ਚਿੱਕੜ ਉਹਦਾ ਯਹੀ ਅਸੀਂ ਪੈਰ ਲਵੇ, ਅਸੀਂ ਪੈਰ ਲਪੜ ਕੇ ਕਹ ਰਹੇ ਸਾਰੇ ਪੈਰ ਚਿੱਕੜ, ਹੁਣ ਵੇਖੋ ਸਾਡੇ ਪੈਰ ਲਪੜੇ ਨੇ, ਮੈਂ ਵਿਖਾ ਦਿਆਂ ਜੀ, ਹੁਣ ਜੇ ਭਗਵੰਤ ਮਾਨ ਸਾਹਿਬ ਕਹਿੰਦੇ ਮੇਰੇ ਚਿੱਕੜ ਲੱਗਾ ਹੈ ਤੇ ਵੇਖੋ ਚਿੱਕੜ ਤੇ ਲੱਗਣਾ ਹੀ, ਜਦੋਂ ਆਪਾਂ ਉਹਨਾਂ ਪਾਣੀ ਵਾਲੇ ਚਿੱਕੜੇ ਏਰੀਏ ਜਾਵਾਂਗੇ ਤੇ ਚਿੱਕੜ ਤੇ ਮਾੜਾ ਮੋਟਾ ਛੂਏਗਾ ਹੀ ਨਾ, ਉਹ ਨਹੀਂ ਬੰਦੇ ਦੇ ਕੁਛ, ਇਹ ਤਾਂ ਆਪਾਂ ਨੂੰ ਦੇਣਾ ਪਊਗਾ, ਜ਼ਿਮੀਦਾਰ ਤੇ ਬੰਬ ਜ਼ਿਮੀਦਾਰ ਨੂੰ ਫੜਨੀ ਪਊਗੀ, ਇਹ ਜ਼ਿਮੀਦਾਰ ਨੂੰ ਉਹ ਦਿੰਦੇ ਸਦਾ ਨਵੀਂ ਆ ਸਰਕਾਰਾਂ ਦੀ ਵੱਡੀ ਗੱਲ, ਕਹਿੰਦਾ ਕਹਿੰਦੇ ਵੀ ਜ਼ਿਮੀਦਾਰ ਦੀ ਬਾਂਹ ਜ਼ਿਮੀਦਾਰ ਫੜੇਗਾ ਤੇ ਉੱਠ ਸਕਦਾ, ਕਿਸਾਨ ਦੀ ਬਾਂਹ ਜੇ ਕਿਸਾਨ ਫੜ ਰਿਹਾ ਅੱਜ ਉਹ ਪੰਜਾਬ ਦੀ ਆਵਾਮ ਜਿਹੜੀ ਹੈ, ਵੇਖੋ ਕਿਤੇ ਤੇ ਆਪਾਂ ਵੇਖਦੇ ਹਾਂ ਹਰਿਆਣੇ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਹੜ ਆ ਜੇ ਤੇ 10 ਰੁਪਏ ਵਾਲੀ ਬੋਤਲ 100 ਦੀ ਹੋ ਜਾਂਦੀ ਹੈ, ਤੁਸੀਂ ਫ੍ਰੀ ਵੰਡਣ ਦੇ, ਅਸੀਂ ਫ੍ਰੀ, ਅਸੀਂ ਹਾਂਜੀ ਫ੍ਰੀ ਦੇ ਕੇ ਜਾਵਾਂਗੇ। ਸੋ ਅੱਗੇ ਵੀ ਆਪਾਂ ਵਿਖਾਉਂਦੇ ਹਾਂ ਸਾਡੇ ਵੀਰ ਇਹ ਗਰਾਊਂਡ ਤੇ ਉੱਥੇ ਪਹੁੰਚੇ ਨੇ ਜਿੱਥੇ ਅਜੇ ਤਾਈਂ ਕੋਈ ਨਹੀਂ ਪਹੁੰਚਿਆ। ਹਾਂਜੀ ਸਰਦਾਰ ਸਾਹਿਬ ਇੱਥੇ ਕੋਈ ਪਹੁੰਚਿਆ? ਕੋਈ ਨਹੀਂ ਪਹੁੰਚਿਆ ਅੱਜ ਤੱਕ, ਇਹ ਪਹਿਲੀ ਵਾਰ ਆਈਆਂ ਬੱਸਾਂ ਇੱਥੇ। ਐਮਐਲਏ ਕੋਈ ਇਥੋਂ ਦਾ, ਪੰਚ ਸਰਪੰਚ ਕੋ ਵਿਧਾਇਕ ਕੋਈ ਨਹੀਂ ਆਉਂਦਾ ਜੀ ਇੱਥੇ, ਪ੍ਰਸ਼ਾਸਨ ਆਇਆ ਹੋਵੇ ਕੁਛ ਨਹੀਂ ਆਇਆ, ਉਹ ਤੇ ਕਹਿੰਦੇ ਰਾਹਤ ਕੈਂਪ ਲਾਏ ਹੋਏ ਨੇ, ਬੱਲੇ ਬੱਲੇ ਕਰਾਈ, ਬੰਨਾ ਤਾਂ ਹੋ ਗਿਆ ਮੁੜ ਜਾਂਦੇ ਅੰਦਰ, ਕੋਈ ਆਉਂਦਾ ਹੀ ਨਹੀਂਗਾ, ਮੀਡੀਆ ਵਾਲਿਆਂ ਵਿਖਾਉਣ ਵਾਲੀਆਂ ਗੱਲਾਂ ਕੋਈ ਨਹੀਂ ਇੱਥੇ ਤੱਕ, ਹਜੇ ਤੱਕ ਪਹੁੰਚਿਆ ਕੋਈ ਨਹੀਂਗਾ, ਆ ਤੁਹਾਡੇ ਸਾਹਮਣੇ ਪਹਿਲੀ ਟੀਮ ਆ ਜਿਹੜੀ ਇੱਥੇ ਤੱਕ ਪਹੁੰਚੀ ਆ। ਹਾਂਜੀ, ਜੋ ਭਗਵੰਤ ਮਾਨ ਆਇਆ ਉਹ ਆਉਂਦਾ ਲਏ ਆਪਣਾ ਏਰੀਆ ਹੀ ਹੜ੍ਹ ਪ੍ਰਭਾਵਿਤ ਆ ਜੀ, ਇੱਥੇ ਵੱਡ ਵਡੇਰੇ ਆਪਣੇ ਪਾਣੀਆਂ 'ਚ ਹੀ ਰਹਿੰਦੇ ਆ, ਇਹ ਕੋਈ ਗੱਲਾਂ ਕਰਨ ਵਾਲੀਆਂ ਮੰਤਰੀਆਂ ਦੇ, ਠੀਕ ਹੈ ਜੀ, ਇਹ ਸਾਡੇ ਅਸੀਂ ਤਾਂ ਮਰੇ ਪਏ, ਨਾ ਕੋਈ ਫਸਲ ਰਹੀ ਤੇ ਨਾ ਕੋਈ ਮਾਲ ਡੰਗਰ ਦਾ ਪੱਠਾ ਰਿਹਾ, ਕੁਛ ਨਹੀਂ ਰਿਹਾ, ਤੇ ਅਸੀਂ ਸਾਡੀ ਚਲੋ ਸ਼ਾਵਾ ਛੇਨਾ ਭੈਣ ਭਰਾ ਦੀ ਦੂਰੋਂ ਆ ਕੇ ਸਾਡੀ ਬਾਂਹ ਫੜਦੇ ਆ, ਸ਼ਾਵਾ ਛੇਨਾ ਵਾਸਤੇ ਜੋ ਛੇ ਛੇ ਦਿਨ ਹੋ ਗਏ ਸਾਡਾ ਮਾਲ ਅੰਦਰ ਭੁੱਖਾ ਭੱਜਾ। ਅੱਛਾ, ਹਾਂ ਜਾ ਕੇ ਵੇਖੋ ਪਾਣੀ ਪਿਆ ਛੱਡਦੇ, ਤੂੜੀ ਸੁੱਕੀ ਸੁੱਟ ਛੱਡਦੇ ਆ। ਕੋਈ ਨਹੀਂ, ਅਕਾਲ ਏਡ ਨੂੰ ਅਸੀਂ ਬੇਨਤੀ ਕਰਾਂਗੇ ਵੀ ਇੱਥੇ ਮਤਲਬ ਕਿੰਨੇ ਘਰ ਨੇ, ਅਸੀਂ ਤੁਹਾਨੂੰ ਫੀਡ ਦਾ ਪ੍ਰਬੰਧ ਵੀ ਕਰਾਂਗੇ। ਇੱਥੇ 10-15 ਘਰ ਹੈਗੇ ਆ, 10-15 ਘਰ ਆ ਜੀ, 10-15 ਘਰਾਂ ਦੇ ਵਿੱਚ ਫੀਡ ਦਾ ਪ੍ਰਬੰਧ ਕਰਦੇ, ਸਾਨੂੰ ਮਾੜਾ ਜਿਹਾ ਰਸਤਾ ਦਿਆ ਜੇ, ਇਹ ਵੇਖੋ ਹਰਾ ਚਾਰਾ।
ਸੋ ਇਹ ਸਾਡੇ ਗੁਰਦਾਸਪੁਰ ਤੋਂ ਆਏ ਨੇ। ਅਕਾਲ ਚੈਨਲ ਵੀ ਵੇਖੋ, ਗੱਡੀਆਂ ਭਰ ਕੇ ਰਾਸ਼ਨ ਦੀਆਂ, ਉਹ ਵੀ ਉਹਨਾਂ ਨੇ ਵੀ ਖੜੀਆਂ ਕੀਤੀਆਂ ਹੋਈਆਂ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਸਰਪੰਚ ਸਾਹਿਬ। ਹਾਂ ਬਾਬਾ ਜੀ ਵੇਖੋ, ਇਸ ਇਲਾਕੇ ਦੇ ਵਿੱਚ ਵੀਰਾਂ ਦਾ ਕਹਿਣਾ ਵੀ ਅਜੇ ਤਾਈਂ ਪਹਿਲੇ ਹੋ ਤੁਸੀਂ ਜਿਹੜੇ ਆਏ ਹੋ। ਹਾਂਜੀ ਹਾਂਜੀ ਹਾਂਜੀ। ਤੇ ਹਾਲਾਂਕਿ ਸਰਕਾਰਾਂ ਵੱਲੋਂ ਮੀਡੀਆ ਵੱਲੋਂ ਕਿਹਾ ਗਿਆ ਵੀ ਹੁਣ ਪਾਣੀ ਲੈ ਗਿਆ, ਹੁਣ ਕੋਈ ਪ੍ਰਕਾਰ ਦੀ ਲੋੜ ਨਹੀਂ। ਇਹ ਕਹਿੰਦੇ ਵੀ ਸਾਡੇ ਪਸ਼ੂ ਭੁੱਖਣ ਭਾਣੇ ਬੈਠੇ ਨੇ, ਘਰਾਂ ਦੇ ਵਿੱਚ ਰਾਸ਼ਨ ਮੁੱਕਿਆ ਹੋਇਆ, ਕਿਸੇ ਨੇ ਸਾਰ ਨਹੀਂ ਲਈ, ਤੁਸੀਂ ਪਹਿਲੇ ਹੋ ਜਿਹੜੇ ਪਾਣੀ ਦੇ ਵਿਧੀ ਨਾ ਕਿਹਾ। ਜੇ ਪਾਣੀ ਲੈ ਚੁੱਕਿਆ ਤੇ ਆਪਾਂ ਨੂੰ ਪਾਣੀ ਚੋਂ ਲੰਘਣਾ ਪਿਆ ਤੇ ਫਸਲਾਂ 'ਚ ਪਾਣੀ ਖੜਾ, ਤੇ ਜਦੋਂ ਪਾਣੀ ਚੱਲਦਾ ਹੋਏਗਾ ਉਦੋਂ ਕੀ ਹਾਲਾਤ ਹੋਣਗੇ ਇਹਨਾਂ ਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਪਾਣੀ ਆਇਆ, ਮੈਂ ਸਮਝਿਆ ਇੱਕ ਇਹ ਪੰਜਾਬ 'ਤੇ ਹਮਲਾ ਕੀਤਾ ਗਿਆ ਵੀ ਇੱਕ, ਸਾਡੇ 'ਤੇ ਹਮਲਾ ਹੀ ਆਇਆ ਵੀ ਇੱਕ, ਕਿਉਂਕਿ ਇਹ ਪਾਣੀ ਤੋਂ ਬਚਾਅ ਹੋ ਸਕਦਾ ਸੀ। ਪਹਿਲੀ ਗੱਲ ਵੇਖੋ, ਜਿੱਦਣ ਪਾਣੀ 'ਚ ਆਉਣਾ ਸੀਗਾ, ਘੱਟ ਅੱਜ ਕੱਲ੍ਹ ਮੀਡੀਆ ਯੁੱਗ ਹੈ, ਅੱਜ ਕੱਲ੍ਹ ਇੱਕ ਮਹੀਨਾ ਪਹਿਲਾਂ ਦੱਸਣਾ ਚਾਹੀਦਾ ਵੀ ਇਹ ਪਾਣੀ ਆ ਰਿਹਾ, ਤਿਆਰੀ ਕਰਨ ਵਾਸਤੇ ਕੋਈ ਕਹਿੰਦੇ ਅਸੈਂਬਲੀ ਕੀਤੀ ਗਈ ਸੀ, ਦੱਸਿਆ ਨਹੀਂ ਗਿਆ ਕਿਸੇ ਨੂੰ, ਸਾਨੂੰ ਅਲਰਟ ਕੀਤਾ ਗਿਆ ਤੁਹਾਨੂੰ ਕਿਸੇ ਨੂੰ? ਨਾ ਨਾ ਕਿਸੇ ਕਿਸਮ ਦੀ ਕੋਈ, ਜੇ ਸਾਨੂੰ ਕੋਈ ਅਲਰਟ ਕੀਤਾ ਗਿਆ ਸਾਨੂੰ ਦੱਸਣ ਵੀ ਸਬੂਤ ਕਰਾਉਣ ਵੀ ਕੋਈ ਆਇਆ ਇੱਧਰ ਲਈ? ਵੇਖੋ ਹਾਲਾਂਕਿ ਹਰ ਥਾਂ ਇਹ ਕਿਹਾ ਗਿਆ ਵੀ ਇਹਨੂੰ ਪਹਿਲਾਂ ਸੁਚੇਤ ਕੀਤਾ ਗਿਆ ਸੀ, ਪਰ ਇਹ ਕਹਿੰਦੇ ਵੀ ਸਾਨੂੰ ਕਿਸੇ ਪ੍ਰਕਾਰ ਦੇ, ਬਾਬੇ ਨੇ ਕਿਹਾ ਵੀ ਇਹ ਵੀ ਇਲਾਕੇ ਦੇ ਰਹਿਣ ਵਾਲੇ ਨੇ, ਕਹਿੰਦੇ ਸਾਨੂੰ ਸੁਚੇਤ ਹੀ ਨਹੀਂ ਕੀਤਾ ਗਿਆ, ਤੇ ਵੇਖੋ ਨਾ ਇਹ ਮਾਲ ਡੰਗਰ ਕੱਢ ਸਕੇ। ਇਹ ਮਾਲ ਡੰਗਰ ਦਾ ਨੁਕਸਾਨ ਵੀ ਹੋਇਆ? ਨੁਕਸਾਨ ਤਾਂ ਚਲੋ ਨਹੀਂ, ਬਹੁਤ ਘੱਟ ਹੋਇਆ, ਜਿਹੜੇ ਜ਼ਿਆਦਾ ਰੋਡ ਵਾਲੇ ਥਾਵਾਂ 'ਚ ਹੋਇਆ ਹੋਊਗਾ, ਪੱਕ ਜ਼ਿਆਦਾ ਰਿਪੋਰਟ ਨਹੀਂ ਆਈ। ਵੇਖੋ ਇਹਨਾਂ ਅਲਰਟ ਵੀ ਨਹੀਂ ਕੀਤਾ ਗਿਆ ਬਾਬੂ ਸਾਹਿਬ, ਜਿਵੇਂ ਆਪਾਂ ਕਹਿੰਦੇ ਨਾ, ਵੇਖੋ ਅੱਜ ਕਿੰਨੇ ਦਿਨ ਹੋ ਗਏ ਜੀ, ਅੱਜ ਆਪਾਂ ਇੱਥੇ ਪਹੁੰਚੇ ਹਾਂ, ਕਾਰਨ ਵੀ ਇਹਨਾਂ ਕੋਲ ਵੇਖੋ ਜਿਹੜੇ ਤੁਸੀਂ ਅੱਜ ਤੱਕ ਪੰਚ ਪਹੁੰਚੇ ਕੋਈ ਨਹੀਂ, ਤੇ ਇਹਨਾਂ ਨੂੰ ਸੁਨੇਹਾ ਕਿਹਨੇ ਦਿੱਤਾ ਹੋਊਗਾ? ਇਸ ਕਰਕੇ ਚਲੋ ਕਮੀਆਂ ਤਾਂ ਬਹੁਤ ਰਹੀਆਂ ਨੇ, ਪਰ ਅੱਜ ਹੁਣ ਸਮਾਂ ਨਹੀਂ ਕਮੀਆਂ ਦਾ, ਅੱਜ ਆਪਾਂ ਜਿਹੜੇ ਕੰਮ ਵਾਸਤੇ ਆਪਾਂ ਲੱਗੇ ਹਾਂ, ਸਾਡਾ ਫਰਜ਼ ਬਣਦਾ ਕਿ ਵੀਰਾਂ ਦੀ ਜੋ ਮਦਦ ਕੀਤੀ ਹੋਈ ਇਹਨਾਂ ਤੱਕ ਆਵਾ ਕੇ ਇਹਨਾਂ ਨੂੰ ਇੱਕ ਸੰਭਾਲੀਏ, ਉਸ ਤੋਂ ਬਾਅਦ ਚਲੋ ਇਹ ਸਮਾਂ ਜੋ ਵੀ ਵਿਚਾਰਾਂ ਆਪਾਂ ਜੋ ਕਮੀਆਂ ਆਈਆਂ ਉਹ ਆਪਾਂ ਇਸ ਚੀਜ਼ 'ਤੇ ਵਿਚਾਰ ਕਰਾਂਗੇ। ਬਹੁਤ ਕੋਈ ਚੈਨਲ ਨਹੀਂ, ਕੋਈ ਚੈਨਲ ਨਹੀਂ ਜੀ, ਪਹਿਲਾਂ ਤੁਸੀਂ ਆਏ ਜਾਂ ਕੋਈ ਚੈਨਲ ਨਹੀਂ? ਪਾਣੀ ਲੈ ਗਿਆ ਤੇ ਜਦੋਂ ਪਾਣੀ ਹੁਣ ਲੱਥੇ ਤੇ ਵੀ ਪਾਣੀ ਸੜਕਾਂ ਦੇ ਉੱਪਰ ਖੜਾ, ਤੁਹਾਡਾ ਆਉਣਾ ਜਾਣਾ ਬੜਾ ਔਖਾ, ਤੇ ਪਹਿਲਾਂ ਪਾਣੀ ਕਿੰਨਾ ਕਿੰਨਾ ਚੜ ਗਿਆ ਇੱਥੇ? ਇਹ ਤਾਰੂ ਸਾਰੇ ਪਾਣੀ, ਸਾਰੇ ਪਾਣੀ ਬਿਲਕੁਲ ਤਾਰੂ ਹੋ ਗਿਆ ਡੰਡਾ। ਹਾਂਜੀ ਹਾਂ, ਲੰਘਿਆ ਨਹੀਂ ਜਾਂਦਾ ਉੱਥੋਂ ਸਾਥੋਂ। ਹੁਣ ਤੁਹਾਨੂੰ ਕਿਹੜੀ ਮੇਨ ਜਿਵੇਂ ਚਾਰੇ ਦੀ ਲੋੜ ਸੀ ਜਾਂ ਰਾਸ਼ਨ ਦੀ ਲੋੜ ਸੀ, ਹੋਰ ਦਵਾਈਆਂ ਵੀ ਆਈਆਂ ਅੱਜ ਅਕਾਲ ਅਕਾਲ ਚੈਨਲ ਜਿਹੜਾ ਸਾਡੇ ਨਾਲ, ਡਾਕਟਰਾਂ ਦੀ ਟੀਮ ਵੀ ਉਹ ਪਿੰਡ ਬੰਡਾਲੇ ਦੇ ਵਿੱਚ ਉਹ ਵੀ ਪਹੁੰਚ ਰਹੀ ਹੈ, ਇਹ ਆਪਣਾ ਭੈਣ ਸ਼ਰਨਜੀਤ ਕੌਰ ਵੀ ਦਵਾਈਆਂ ਲੈ ਕੇ ਆਏ ਤੁਹਾਡੇ ਵਾਸਤੇ, ਤੇ ਆਪਣਾ ਅਕਾਲ ਏਡ ਦੀ ਸਮੁੱਚੀ ਟੀਮ ਜਿਹੜੀ ਹੈ ਉਹਨਾਂ ਦੇ ਕੋਲ ਵੀ ਗੱਡੀਆਂ ਦੇ ਵਿੱਚ ਦਵਾਈਆਂ ਨੇ। ਕਿਸੇ ਪ੍ਰਕਾਰ ਦੀ ਤੁਹਾਨੂੰ ਕੋਈ ਅਲਰਜੀ ਹੈ, ਖਾਰਸ਼ ਹੈ, ਬੁਖਾਰ ਹੈ, ਖੰਘ, ਜ਼ੁਕਾਮ ਹੈ, ਹਰੇਕ ਪ੍ਰਕਾਰ ਦੀ ਦਵਾਈ? ਠੀਕ ਆ ਜੀ, ਬੱਚਿਆਂ ਨੇ ਬੱਚੇ ਨਹੀਂ ਜੀ, ਹੁਣ ਮੱਛਰ ਮਲੇਰੀਆ ਸਾਰਾ ਕੋਈ ਰੋਗ ਵਧਣਾ ਹੀ ਆ, ਮੱਛਰਦਾਨੀ ਓਡੋਮੋਸ ਵੀ ਹੈ। ਹਾਂਜੀ ਉਹ ਸਾਰਾ ਕੁਝ ਵਧਣਾ ਇਹਨਾਂ ਨੇ, ਤੇ ਲੋੜ ਪੈਣੀ ਪੈਣੀ ਇਹਨਾਂ ਚੀਜ਼ਾਂ ਦੀ। ਸੋ ਇਹ ਭੈਣ ਜੀ ਜਿਹੜੀ ਮੱਛਰਦਾਨੀਆਂ ਵੀ ਇਹਨਾਂ ਦੇ ਕੋਲ ਨੇ ਉਹ ਵੀ ਤੁਹਾਨੂੰ ਦਿੰਦੇ ਆ, ਓਡੋਮੋਸ ਵੀ ਹੈ, ਜਿਹੜੀ ਜਿਹੜੀ ਹੋਰ ਤੁਹਾਨੂੰ ਕਿਹੜੀ ਸ਼ਾਇਦ ਦੀ ਲੋੜ ਹੈ ਦੱਸੋਗੇ? ਬਾਕੀ ਚਲੋ ਆ ਇੰਨਾ ਹੀ, ਬਹੁਤ ਧੰਨਵਾਦ ਜਿਹੜਾ ਤੁਸੀਂ ਪਹੁੰਚ ਚੁੱਕੇ। ਬਾਕੀ ਜੋ ਜਿਹੜੀ ਫਸਲੀ ਨੁਕਸਾਨ ਆਇਆ ਉਹ ਕੋਈ ਪੂਰਾ ਕਰ ਹੀ ਨਹੀਂ ਸਕਦਾ, ਉਹ ਤੇ ਇੰਨਾ ਵੀ ਚਲੋ ਸਾਨੂੰ ਕਿਤੇ ਪਨੀਰੀਆਂ ਪਤੂਰੀਆਂ ਦੀ ਹੈਲਪ ਹੋ ਜੇ ਜਿਹੜਾ ਲੱਗ ਸਕੇ। ਪਨੀਰੀ ਤੁਹਾਨੂੰ ਦਿਆਂਗੇ ਜੀ, ਅਕਾਲ ਚੈਨਲ ਵੱਲੋਂ ਵੀ 1.5-2 ਕਿੱਲੇ ਪਨੀਰੀ ਬੀਜੀ ਗਈ ਹੈ, ਇੱਥੇ ਸਮਾਜ ਸੇਵੀ ਹਰਜਿੰਦਰ ਸਿੰਘ ਜੀ ਵੱਲੋਂ ਉਹਨਾਂ ਵੱਲੋਂ 7 ਕਿੱਲੇ ਭੋਲਾ ਸਿੰਘ ਨੇ, ਭੋਲਾ ਸਿੰਘ ਨੇ ਥਾਂ ਦਿੱਤੀ ਏ, ਤੇ ਸਾਰਿਆਂ ਰਲ ਮਿਲ ਕੇ ਬਾਬੇ ਬਲਕਾਰ ਸੋਨੇ ਨਾਲ, ਬਾਬਾ ਬਲਕਾਰ ਸਿੰਘ ਦਾ ਨੰਬਰ ਲੈ ਲਓ, ਹਰਜਿੰਦਰ ਸਿੰਘ ਸਰਪੰਚ ਦਾ ਲੈ ਲਓ, ਅਕਾਲ ਚੈਨਲ ਦਾ ਲੈ ਲਓ, ਪਨੀਰੀ ਤੁਹਾਨੂੰ, ਪਨੀਰੀ ਅਸੀਂ ਬਾਸਮਤੀ ਦੀ ਬੀਜੀ ਹੈ ਜੀ, 11-21 ਬੀਜੀ ਹੈ, 26 ਵੀ ਬੀਜੀ ਹੈ, ਜਿਹੜੀ ਜਿਹੜੀ ਤੁਹਾਨੂੰ ਪਨੀਰੀ ਲੋੜ ਹੋਏਗੀ ਤੁਹਾਨੂੰ ਆ ਦੇਣਾ। ਆਪਾਂ ਨੂੰ ਇੱਥੋਂ ਥੋੜਾ ਜਿਹਾ ਰੁਕਾਵਟ ਪੈਂਦੀ ਹੈ, ਪਾਣੀ ਰੁਕਿਆ ਆਵੇ ਨਾਲ, ਪਾਣੀ ਵਗਣ ਦਿਆ ਜੀ, ਤੇ ਝੋਨੇ ਬਿਲਕੁਲ ਖਤਮ ਆ ਉੱਥੇ, ਪਨੀਰ ਸਾਡੇ ਸਾਰੇ ਝੋਨੇ ਖਤਮ ਹੋ ਗਏ, ਪਨੀਰੀਆਂ ਚਾਹੀਦੀਆਂ। ਸਾਨੂੰ ਕੋਈ ਮੁਆਵਜ਼ਾ ਦਵਾਇਆ ਜਾਵੇ, ਜਿਵੇਂ ਹਰ ਬੰਦੇ ਨੇ ਅਜੇ ਝੋਨੇ ਲਾ ਕੇ ਲੇਬਰ ਵਾਲਿਆਂ ਦੇ ਪੈਸੇ ਵੀ ਹਰ ਬੰਦੇ ਕਿਸਾਨਾਂ ਦੇ ਰਹਿੰਦੇ ਨੇ, 10,000 ਰੁਪਏ ਇੱਕ ਕਿੱਲੇ ਦੇ ਖਰਚਾ ਆ ਜਾਂਦਾ, ਤੇ ਅਜੇ ਬਾਹਰ ਨਹੀਂ ਉਹ ਵੀ ਨਹੀਂ ਹੋਏ, ਤੇ ਸਰਕਾਰ ਨੂੰ ਚਾਹੀਦਾ ਕੋਈ ਨਾ ਕੋਈ ਸਾਡੇ ਲਈ ਮੁਆਵਜ਼ਾ ਦੇ ਦੇਣ, ਜਿਹੜਾ ਵੀ ਇਸ ਨੁਕਸਾਨ ਪੂਰਾ ਕੀਤਾ ਜਾਵੇ, ਕਿਉਂਕਿ ਕਿਸਾਨਾਂ ਦੇ ਵੱਸ ਦੀ ਗੱਲ ਨਹੀਂ, ਹਰ ਕਿਉਂਕਿ 12-13,000 ਰੁਪਇਆ ਖਰਚਾ ਤਾਂ ਆ ਚੁੱਕਿਆ ਨਾ ਜੀ, ਵੱਧ ਕੇ ਵੱਧ ਉੱਥੇ ਤੇ ਡੀਜ਼ਲ ਖਰਚਾ ਵਧਣਾ, ਬੰਨਾ ਡੀਜ਼ਲ 100 ਰੁਪਏ ਲੀਟਰ ਤੇ ਹੈਗਾ। ਹਾਂਜੀ ਹਾਂਜੀ, ਉਹ ਤੇ ਖਰਚੇ ਦੁਬਾਰਾ ਫੇਰ ਕਰਨੇ ਪੈਣੇ ਨੇ, ਬਹੁਤ ਬਹੁਤ ਜੀ, ਸਾਰਾ ਲਵਾਈ ਫੇਰ ਪੈਣੀ ਆ, ਫੇਰ ਦਵਾਈਆਂ ਖਾਦਾਂ ਫੇਰ ਦੁਬਾਰਾ ਪੈਣਗੀਆਂ, ਫੇਰ ਉਸੇ ਤਰ੍ਹਾਂ ਨਵੇਂ ਸਿਰੋਂ ਚੱਲਣਾ ਪੈਣਾ। ਸੋ ਸਾਨੂੰ ਅਸੀਂ ਬਾਬਾ ਜੀ ਨੇ ਸੰਪਰਕ ਕੀਤਾ ਅਸੀਂ ਵੀ ਇੱਥੇ ਰਾਸ਼ਨ ਆ ਰਿਹਾ ਗੁਰਦਾਸਪੁਰ ਤੋਂ, ਕਿੱਥੇ ਪਹੁੰਚਾਇਆ ਜਾਵੇ, ਕਹਿੰਦੇ ਵੀ ਉੱਥੇ ਲੈ ਕੇ ਜਾਵਾਂਗੇ ਜਿੱਥੇ ਅਜੇ ਤਾਈਂ ਕੋਈ ਨਹੀਂ ਪਹੁੰਚਿਆ। ਬਾਬਾ ਜੀ ਤੁਹਾਡਾ ਵੀ ਧੰਨਵਾਦ ਵੀਰ, ਕਹਿੰਦੇ ਇਹ ਗਰਾਊਂਡ ਦੀ ਰਿਪੋਰਟ ਆ ਜੀ,
ਇਹਨੇ ਕਹਿੰਦੇ ਵੀ ਅਜੇ ਤੱਕ ਕੋਈ ਨਹੀਂ ਆਇਆ ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਵੀ ਤੁਸੀਂ ਸਹੀ ਟਿਕਾਣੇ ਤੇ ਇਹ ਰਾਸ਼ਨ ਪਹੁੰਚਾਇਆ ਇੱਕ ਨਾ ਮੇਰੀ ਬੇਨਤੀ ਆ ਜਿੰਨੇ ਵੀ ਵੀਰ ਆਉਂਦੇ ਆ ਰਾਸ਼ਨ ਲੈ ਕੇ ਆਉਂਦੇ ਜਾਂ ਕੁਝ ਲੈ ਕੇ ਆਉਂਦੇ ਆ ਉਹ ਦੋ ਮੈਂ ਦੋ ਬੇਨਤੀਆਂ ਕਰਨਾ ਚਾਹੁੰਦਾ ਇੱਕ ਤਾਂ ਕਿਸੇ ਦੇ ਘਰ ਇਕੱਠਾ ਸਮਾਨ ਨਾ ਦੇਣ ਕਿਸੇ ਦੇ ਘਰੇ ਇਕੱਲੇ ਇਕੱਲੇ ਘਰੇ ਜਾ ਕੇ ਤੇ ਘਰੇ ਘਰੇ ਸਮਾਨ ਦਿੱਤਾ ਜਾਵੇ ਕਿ ਜਦੋਂ ਆਪਾਂ ਕਈ ਵਾਰ ਘਰਾਂ 'ਚ ਇਕੱਠਾ ਕਰਨ ਲੱਗ ਪੈਂਦੇ ਉਹ ਕੰਮ ਔਖਾ ਹੋ ਜਾਂਦਾ ਕਿਉਂਕਿ ਦੂਜੀ ਗੱਲ ਆ ਜਿੱਥੇ ਲੋੜ ਆ ਉੱਥੇ ਦਿੱਤਾ ਜਾਵੇ ਬਹੁਤ ਲੋਕ ਗਰੀਬ ਹੈਗੇ ਵਿਚਾਰੇ ਜਿਹਨਾਂ ਕੋਲ ਪਹੁੰਚਿਆ ਨਹੀਂ ਕੋਈ ਜਿਵੇਂ ਆਪਾਂ ਇੱਥੇ ਆਏ ਹਾਂ ਹਾਂ ਇੱਕ ਤਾਂ ਘਰਾਂ ਘਰਾਂ ਜਾ ਕੇ ਸਮਾਨ ਦਿਆ ਕਰੋ ਇਕੱਠਾ ਸਮਾਨ ਕਿਸੇ ਦੇ ਘਰ ਨਾ ਦਿਓ ਅਤੇ ਜਿੱਥੇ ਲੋੜ ਹੈ ਉੱਥੇ ਪਹੁੰਚਾਓ ਜਿਹੜਾ ਦਰਿਆ ਦੇ ਨੇੜੇ ਘਰ ਪਿੰਡ ਹੈ ਉੱਥੇ ਪਹੁੰਚ ਰਹੇ ਆ ਜਿਹੜਾ ਦਰਿਆ ਤੋਂ ਦੂਰ ਚਲੇ ਆ ਉੱਥੇ ਕੋਈ ਨਹੀਂ ਆ ਰਿਹਾ ਜਿਵੇਂ ਆਪਾਂ ਇੱਥੇ ਆਏ ਹਾਂ ਉੱਥੇ ਨਾ ਦਿੱਤਾ ਜਾਵੇ ਜਿਨ੍ਹਾਂ ਨੂੰ ਲੋੜ ਉਹਨਾਂ ਤੱਕ ਪਹੁੰਚਦੇ ਨੀ ਸੁੱਕੇ ਵਾਲੇ ਲੈ ਜਾਂਦੇ ਨੇ ਗਿੱਲੇ ਵਾਲੇ ਜਿੱਥੇ ਇੱਥੇ ਆਇਆ ਇੱਥੇ ਪਹੁੰਚੇ ਨੀ ਗਾ ਜਿੰਨੇ ਚਿਰ ਨੂੰ ਅਸੀਂ ਉੱਥੇ ਪਹੁੰਚਣਾ ਹੈ ਉਹਨੇ ਚਿਰ ਨੂੰ ਅਗਲਾ ਵੰਡਿਆ ਜਾਂਦਾ ਅਸੀਂ ਉੱਥੇ ਫਿਰ ਰਹਿ ਜਾਂਦੇ ਹਾਂ ਤੁਹਾਡੇ ਪਿੰਡ ਆ ਜੋ ਬਾਬੇ ਨਾਨਕ ਵਾਲੀ ਬਾਬੇ ਨਾਨਕ ਵਾਲੀ ਹੱਟ ਖੁੱਲ ਗਈ ਵੇਖੋ ਛੋਲੇ ਦਾਲਾਂ ਸਾਰੀਆਂ ਨੇ ਪਰ ਜਿਹੜੀ ਜਿਹੜੀ ਤੁਹਾਨੂੰ ਲੋੜ ਤੁਸੀਂ ਆਪਣੀ ਮੰਗ ਕਰਕੇ ਲਿਜਾ ਸਕਦੇ ਠੀਕ ਹੈ ਬਹੁਤ ਧੰਨਵਾਦ ਪਾਤਸ਼ਾਹ ਨੇ ਕਿਰਪਾ ਕੀਤੀ ਆਪਾਂ ਕੌਣ ਹੁੰਦੇ ਬੜੀ ਮਿਹਰਬਾਨੀ ਹੈ ਜੀ ਇਹਨਾਂ ਭੈਣ ਭਰਾਵਾਂ ਸਾਡਾ ਜਿਹਨੇ ਸਾਥ ਦਿੱਤਾ ਆਣ ਕੇ ਬਹੁਤ ਮਿਹਰਬਾਨੀ ਧੰਨਵਾਦ ਇਹਨਾਂ ਜਸਬੀਰ ਸਿੰਘ ਜੀ ਕੀ ਕਹੋਗੇ ਵੇਖੋ ਇਹ ਏਰੀਏ ਉਹ ਨੇ ਹਾਲਾਂਕਿ ਸਿਆਸਤ ਹੋ ਚੁੱਕੀ ਏ ਬੇੜੀਆਂ ਦੇ ਫੋਟੋਆਂ ਖਿੱਚੀਆਂ ਗਈਆਂ ਪੁਲਾਂ ਦੇ ਫੋਟੋਆਂ ਖਿੱਚੀਆਂ ਗਈਆਂ ਔਰ ਇਹ ਵੀ ਕਹਿ ਦਿੱਤਾ ਕਿ ਪਾਣੀ ਲੈ ਗਿਆ ਵੀ ਰਾਹਤ ਕਾਰਜ ਬਿਲਕੁਲ ਪਿੰਡ ਪਿੰਡ ਕੈਂਪ ਲੱਗ ਚੁੱਕੇ ਨੇ ਇਹ ਕਹਿੰਦੇ ਵੀ ਕੋਈ ਕੈਂਪ ਨਹੀਂ ਲੱਗਾ ਤੁਹਾਡੇ ਸਾਡੇ ਪਿੰਡ ਕੋਈ ਮੀਡੀਆ ਵਾਲਾ ਵੀ ਨਹੀਂ ਆਇਆ ਅੱਜ ਤੁਸੀਂ ਵੀ ਆਏ ਹੋ ਆਪਾਂ ਵੀ ਆਏ ਕੀ ਕਹੋਗੇ ਜਿਹੜੀ ਤੁਸੀਂ ਸ਼ੁਰੂ ਚ ਗੱਲ ਕਹੀ ਨਾ ਸਿਆਸਤ ਹੋ ਚੁੱਕੀ ਹੈ ਸਿਆਸਤਦਾਨਾਂ ਦਾ ਕੰਮ ਸਿਆਸਤ ਕਰਨਾ ਆ ਤੇ ਸੇਵਾਦਾਰਾਂ ਦਾ ਕੰਮ ਸੇਵਾ ਕਰਨਾ ਆ ਸੇਵਾਦਾਰ ਆਪਣੀ ਸੇਵਾ ਕਰ ਰਹੇ ਨੇ 250 ਕਿਲੋਮੀਟਰ ਤੋਂ ਇਸ ਇਲਾਕੇ ਦੇ ਵਿੱਚ ਪਹੁੰਚ ਚੁੱਕੇ ਨੇ ਜਿੱਥੇ ਲਾਗੇ ਤਾਗੇ ਦੇ ਪਿੰਡਾਂ ਦੇ ਵਿੱਚ ਤਾਂ ਲੋਕ ਆਏ ਜਿੱਥੇ ਜਿਹੜੇ ਰੋਡਾਂ ਦੇ ਲਾਗੇ ਨੇ ਜਿਵੇਂ ਹਰੀਕੇ ਆਪਾਂ ਗੱਲ ਕਰ ਲੈਂਦੇ ਹਾਂ ਹਰੀਕੇ ਦੇ ਆਸ ਪਾਸ ਲੋਹੀਆਂ ਦੇ ਆਸ ਪਾਸ ਜਿੱਥੇ ਨੈਸ਼ਨਲ ਰੋਡ ਨੇ ਉੱਥੇ ਤਾਂ ਲੋਕ ਸੇਵਾ ਆਮ ਹੀ ਪਹੁੰਚ ਰਹੀ ਹੈ ਉੱਥੇ ਵੱਡੀ ਗਿਣਤੀ ਦੇ ਵਿੱਚ ਸੇਵਾ ਪਹੁੰਚ ਰਹੀ ਹੈ ਪਰ ਇਹ ਪਿੰਡ ਹਟਮੇ ਹੈਗੇ ਆ ਜੇ ਆਪਾਂ ਗੱਲ ਕਰ ਲਈਏ 50 ਕਿਲੋਮੀਟਰ ਉੱਥੋਂ ਹਟਮੇ ਆ ਗਏ ਹੋਵਾਂਗੇ ਆਪਾਂ ਹਰੀਕਿਆਂ ਤੋਂ ਤੇ ਇਹਨਾਂ ਪਿੰਡਾਂ ਦੇ ਵਿੱਚ ਵੈਸੇ ਹੀ ਘੱਟ ਪਹੁੰਚਿਆ ਤੇ ਅੱਗੇ ਆਣ ਕੇ ਸੜਕ ਵੀ ਇਹੋ ਜਿਹੀ ਸੀਗੀ ਜਿਹਦੇ ਉੱਤੇ ਬੜਾ ਰਿਸਕ ਲੈ ਕੇ ਆਪਾਂ ਲੰਘ ਕੇ ਆਏ ਹਾਂ ਕਿਤੇ ਨਾ ਕਿਤੇ ਇਸ ਗੱਲ ਤੋਂ ਵੀ ਅਗਲਾ ਸੋਚਦਾ ਆ ਤੇ ਤਾਂ ਕਰਕੇ ਕੋਈ ਇੱਥੇ ਨਹੀਂ ਪਹੁੰਚਿਆ ਹੁਣ ਇੱਥੇ ਭੈਣ ਜੀ ਹਰੀ ਪਹੁੰਚੇ ਨੇ ਤੇ ਮੈਨੂੰ ਲੱਗਦਾ ਕਿਸੇ ਗੱਲ ਦੀ ਕਮੀ ਰਹਿਣੀ ਨਹੀਂ ਖੰਡ ਪੱਤੀ ਤੇਲ ਮਤਲਬ ਓਡੋਮੋਸ ਇੱਧਰ ਛੋਲੇ ਮਤਲਬ ਹਰੇਕ ਚੀਜ਼ ਵੇਖੋ ਸਾਰੀਆਂ ਰਾਸ਼ਨ ਜਿਹੜੇ ਨੇ ਭਾਂਡੇ ਮਾਂਜਣ ਵਾਲੇ ਸਾਬਣ ਸਰਫਾਂ ਤੱਕ ਕੱਪੜੇ ਧੋਣ ਵਾਲਾ ਸਾਬਣ ਨਹਾਉਣ ਵਾਲਾ ਸਾਬਣ ਸ਼ੈਂਪੂ ਹਰੇਕ ਚੀਜ਼ ਇਹ ਤਾਂ ਮਖੂ ਸਾਹਿਬ ਉਹ ਗੱਲ ਹੋ ਗਈ ਦੇਰ ਆਏ ਦਰੁਸਤ ਆਏ ਜੇ ਦੇਰ ਆਇਆ ਤੇ ਦਰੁਸਤ ਆਏ ਆ ਮੈਨੂੰ ਲੱਗਦਾ ਵੀ ਇਸ ਤੋਂ ਵੱਡੀ ਸੇਵਾ ਕੋਈ ਹੋ ਨਹੀਂ ਸਕਦੀ ਹਾਂ ਬਾਪੂ ਜੀ ਕੀ ਕਹੋਗੇ ਜੇ ਕੋਈ ਨਹੀਂ ਆਇਆ ਤੇ ਹੁਣ ਮਾਲਕ ਨੇ ਖੁੱਲਾ ਗੱਫਾ ਇਹ ਸਾਡੇ ਅੱਗੇ ਪਾਣੀ ਵਗਣ ਡਿਆ 8 ਫੁੱਟ ਪਾਣੀ ਵਗ ਗਿਆ ਇੱਥੇ ਅੱਗੇ ਅੱਛਾ ਹੁਣ ਲਾਂਘਾ ਮਾੜਾ ਮੋੜ ਬਣਿਆ ਤੇ ਤੁਸੀਂ ਆਏ ਕਿਉਂਕਿ ਇੱਥੇ ਲੰਘਣ ਨੂੰ ਥਾਂ ਨਹੀਂ ਹੈਗਾ ਆਹ ਚੀਜ਼ ਕਰਕੇ ਨਹੀਂ ਇੱਧਰ ਕੋਈ ਆਇਆ ਪਾਣੀ ਦਾ ਕਰਕੇ